ਸਤਿ ਸ਼੍ਰੀ ਅਕਾਲ ਵੀਰ ਜੀ। ਜਗਦੇਵ ਡੇਅਰੀ ਫਾਰਮ 'ਚ ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਜ਼ਿਲ੍ਹਾ ਵੀਰ ਜੀ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀਰ ਜੀ ਤਲਵੰਡੀ ਕਰਾਇਆ ਜੀ। ਅੱਜ ਵੀਰ ਜੀ ਦੋ ਤੁਹਾਡੇ ਲਈ ਵੈੜਾਂ ਲੈ ਕੇ ਆਏ, ਦੋਵੇਂ ਪਹਿਲਾ ਸੂਆ ਜੇ। ਪਹਿਲਣਾ ਵੈੜਾਂ, ਇੱਕ ਮੂੰਹ ਦੋਵੇਂ ਮੂੰਹ 6 ਦੰਦ ਜੇ ਵੈੜਾਂ। ਵੇਖੋ ਖੋਲ ਬਈ, ਆਹ ਖੋਲ ਦੋ ਪਹਿਲਾਂ। ਵੇਖੋ ਵੈੜ, ਵੱਡੀ ਵੈੜ ਵੱਛੀ ਅਜੇ ਲੈ ਜੂ ਹਫਤਾ ਪੂਰਾ। ਲੈ ਜਾਓ, ਹੈ ਨੂੰ ਲੰਮੀ ਤੋੜ ਦੋ। ਦੋਵੇਂ ਪਹਿਲਣਾ ਜੀ, ਥਣ ਥੁਣ ਬਹੁਤ ਟਾਪ ਦਾ ਲੱਗਾ ਜੀ। ਰਮਜੂ ਬਹਿ ਜਾਓ ਉੱਧਰ, ਲੈ ਜਾ ਹੱਥ ਹੁੱਥ ਫੇਰ ਕੇ ਵਿਖਾ ਦੋ, ਹੱਥ ਹੁੱਥ ਫੇਰ ਕੇ ਵਿਖਾ ਦੋ। ਠੰਡੀਆਂ ਪਹਿਲਣਾ ਵੈੜਾ, ਮੂੰਹ 6 ਦਾ, ਪੱਠਿਆਂ ਨੂੰ ਪੈਣ ਦੀ ਭੱਜ ਕੇ ਚੰਗੀ ਤਰ੍ਹਾਂ ਥਣ ਥੁਣ। ਵੇਖੋ ਵੀ ਜੀ, ਕੱਲਾ ਥਣ ਲੱਗਾ ਜੇ, ਹਫਤੇ ਦੀ ਕੱਚੀ ਜੇ ਵੱਛੀ, ਮੂੰਹ 6 ਦੰਦ ਜੇ, ਵੱਡੀ ਵੈਰ ਵਿੱਚ ਪਹਿਲਣ ਗੱਭਣ। ਕੱਦ ਕੁੱਦ ਵੇਖ ਲਓ, ਬਹੁਤ ਚੰਗਾ ਜੇ, ਬਰੀਡ 'ਚ ਇਹਦੇ ਵੈੜ। ਫਿਰ ਪਲੀਆਂ ਜੁੜੀਆਂ ਸਾਂਭੀਆਂ ਚੰਗੀਆਂ। ਤੇ ਠੰਡੀਆਂ ਸੀਲ, ਹੱਥ ਹੁੱਥ ਫੇਰ ਕੇ ਵਿਖਾ ਦਿਓ ਇੱਕ ਵਾਰੀ ਫੇਰ। ਐ ਬਰਫ ਵਰਗੀਆਂ ਜੀ, ਨਾਲੇ ਨਵੀਆਂ ਪਹਿਲਣਾ ਵੈੜ। ਰੇਟ ਵੀਰ ਜੀ ਤੁਹਾਨੂੰ ਪਤਾ ਸਾਡੇ ਫਿਕਸ ਜੇ ਹੁੰਦੇ ਜੇ। ਮੁੱਲ ਵੀਰ ਜੀ ਜਿੰਨਾ ਮਰਜ਼ੀ, ਕੋਈ 70-75 ਕਰਾਈ ਜੋ, ਤਿਲਕਣ ਦੀ ਰਹਿਣ ਦਿਓ। ਇਹ ਵੱਛੀ ਜੈਸ ਨੂੰ ਹੋਣੀ ਜੇ 65,000 ਦੀ, ਉਹ 'ਚੋਂ ਕੋਈ 100 ਛੂਟ ਹੀ ਹੋਣੀ ਜੀ। ਅਸੀਂ ਨਹੀਂ ਜੇ ਵੱਧ ਘੱਟ ਮੁੱਲ ਕਰ ਦਿੰਦੇ, ਫਿਕਸ ਜੇ ਰੇਟ ਰੱਖੀ ਜੀ। ਆਹ ਵੀ ਵੇਖੋ ਵੈੜ ਪਹਿਲਣ, ਇਹ ਦਿਨ 12-14 ਲੈ ਜੂ, ਠੰਡੀ ਸੀਲ, ਭਾਵੇਂ ਇੱਦਾਂ ਹੀ ਬਹਿ ਜਾਓ। ਵੇਖੋ ਥਣ ਤੋਂ ਕੱਲਾ ਥਣ ਲੱਗਾ ਜੇ। ਖੋਲੋ ਵੀਰ ਜੀ, ਇਹ ਵੀ ਬੂਥੀ ਬਾਥੀ ਆਉਣ ਵਿਖਾ ਦਿਓ, ਬਹੁਤ ਸਪੈਸ਼ਲ ਬੂਥੀ ਤੇ ਐ ਜਰਸੀਆਂ ਵਾਲੀ ਆ। ਇਹ ਵੀ ਪਹਿਲਣ ਵੱਛੀ ਜੀ, ਇਹ 12-13 ਦਿਨ ਦੀ ਕੱਚੀ, ਉਹ ਵੱਛੀ ਹਫਤਾ ਲੈ ਜੂ, ਇਹ 12-13 ਦਿਨ ਲੈ ਜੂ ਵੱਛੀ। ਤੇ ਐ ਬੂੰਦ ਸ਼ਹਿਦ ਹੀ ਆਉਣ ਡਿਆ ਜੀ। ਆਉਣ ਨੂੰ ਲੈ ਜਾਓ, ਉਹਨੂੰ ਮਾਸਾ ਤੋੜ ਦੋ। ਦੋਵੇਂ ਪਹਿਲਣਾ ਚੰਗੇ ਸਪੈਸ਼ਲ ਨਾਗ, ਚਮਕਦੀ ਫਿਰਨ ਦੀ ਵੱਛੀ ਤੇ। ਚੱਲ ਘੁਮਾ ਲਿਆਓ ਨਹੀਂ ਤੇ। ਵੇਖੋ ਵੈੜ ਪਹਿਲਣਾ ਬੰਦੋ ਵੀਰ ਜੀ। ਤੇ ਚਾਰੂ ਫੁੱਲ ਜੇ ਘੰਟਾ ਕੀ ਹੋਇਆ ਆਈਆਂ, ਦੋਵੇਂ ਫੁੱਲ ਚਾਰੂ ਆਉਂਦੇ ਆ, ਪੱਠਿਆਂ ਨੂੰ ਮੂੰਹ ਨਹੀਂ ਚੁੱਕਣ ਦੀ। ਇਹਦਾ ਵੀਰ ਜੀ, ਇਹਦਾ ਛੋਟਾ ਜਿਹਾ ਰੇਟ ਰੱਖਣਾ। ਇਹ ਭਾਅ ਜੇ ਮਿਲੀ, ਜਿਹੜਾ ਡੰਗਰ ਭਾਅ ਜੇ ਮਿਲਿਆ ਭਾਅ ਜੇ ਦੇਣਾ। ਇਹ 58,000 ਦੀ ਦਾਂਗੇ। ਇਹ ਫਿਕਸ ਰੇਟ ਜੇ ਵੀਰ ਜੀ 58,000। 12-13 ਦਿਨ ਵੱਛੀ ਲੈ ਜੂਗਾ ਜੇ 58,000 ਦੀ। ਜ਼ਿਲ੍ਹਾ ਵੀਰ ਜੀ ਗੁਰਦਾਸਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀਰ ਜੀ ਤਲਵੰਡੀ ਕਰਾਇਆ ਜੀ। ਨੰਬਰ ਬੋਲਦੇ ਵੀਰ ਜੀ। 798 6448 ਜੀ। ਫੇਰ ਬੋਲਦੇ ਇੱਕ ਵਾਰੀ। 798 6448। ਫੇਰ ਚੈੱਕ ਕਰ ਲਓ ਇੱਕ ਵਾਰੀ ਵੈੜਾਂ ਵੀਰ ਜੀ, ਦੋਵੇਂ ਪਹਿਲਣ। ਐ ਲਾਗੇ ਖਲੋ ਕੇ ਵਿਖਾ ਦਿਓ ਵੈੜ ਤੇ, ਐ ਬੰਦੇ ਦੇ ਬਰਾਬਰ ਵੈੜ ਆ ਕੇ ਪਹਿਲਣ। ਜਗਦੇਵ ਡੇਅਰੀ ਫਾਰਮ 'ਚ ਵੀਰ ਜੀ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਵੀਰ ਜੀ ਜ਼ਰੂਰ ਕਰਿਆ ਕਰੋ। ਰੇਟ ਸਾਡੇ ਬਹੁਤ ਜਾਇਜ਼ ਜਿਹੇ ਹੁੰਦੇ ਜੀ। ਧੰਨਵਾਦ ਵੀਰ ਜੀ।